हेलो फ्रेंड्स, मैं हरपिंदर कौर, तुम देख रहे हो इंग्लिश विद रू। आज मैं तुम्हें देन जा रही हूँ राइटिंग दी टिप्स टास्क वन दी। ठीक है, भी टास्क वन में तुम्हें किदा अटैम्प्ट करना होंगे, पहला की फीचर नू डिस्क्राइब करना है, दैन किदा पैराग्राफ बनाने, किन्ने पैराग्राफ होने चाहिए हैं। सो स्टार्ट करते हैं अज की क्लास। ठीक है, पहला मैं तुम्हें दसूँगी भी राइटिंग टास्क वन है जिहड़ा उस दे विच किदा दे तुहानूं ग्राफ आ सकते हैं या पिक्चर। ठीक है जी, राइटिंग टास्क वन दिया इस च एक तो होगा देखो जिहड़ी ये बार्स बनिया होंदिया इहनू आपां बोलदे आ बार ग्राफ। ठीक है जी, ये बार्स बनिया हुईआं इदां दे अलग अलग पिक्चर्स होणगीआं। सैकेंड है इस तरह हो, ठीक है, वो जो अलग अलग शेयर दिता हो गया परसेंटेज का, यू बोलते हैं अपना पाई चार्ट। मतलब कि जो थोड़ी तो फिगर आ गई जी थोड़ी इंट्रोडक्शन है वो तुम्हें पहला लिखना होंगे भी यह कि चार्ट है, तो थोड़ा पिक्चर तो पता होना चाहिए भी इनू बार ग्राफ कहने, इनू पाई चार्ट कहने। ठीक है जी, थर्ड नंबर पर है लाइन ग्राफ। इस तरह दिया कोई भी लाइनस बनिया हो एवें शार्पली जा रहे होगी ज इधर ए डिक्रीज हों होगा इनू आप बोलते हैं लाइन ग्राफ। नैक्सट है फोर्थ टेबल। ठीक है, ये होंगे टेबल या टेबुलर चार्ट। ठीक है, टेबल चार्ट या फिर टेबुलर चार्ट, मतलब कि तुम्हें पहचान होनी चाहिए जिस इदा बार्स बनिया होंगे उन्होंने बार ग्राफ कहने हैं। पाई है जोड़ा सर्कल दे विच हुंदा। ठीक है, नैक्सट लाइन ग्राफ तुम्हें इदा लाइनस बनिया हो, टेबल है प्रॉपर टेबल की तरह होगा, फिगरस दित्तियां होणगियां। ठीक है, नैक्सट आ जाता फ्लो या प्रोसेस। फ्लो चार्ट आ जाता। ठीक है, फ्लो चार्ट किवें जिहड़ा एक कम प्रोसैस चल रहा होवे। ठीक है, इस तरह फिर अगे इनू होर है किसी जॉब के इंटरव्यू ते आ सकता जां कोई फॉर्म वगैरह फिल करना उस ते आ सकता थोनू। ठीक है, जिहड़ा कम है प्रोसैस दे विच हो रहा उन्हूं बोलदे आपां फ्लो चार्ट जां फिर प्रोसैस चार्ट। ठीक है, इस तो बिना थोनू किसी चीज़ की डायग्राम भी आ सकती है, वह थोनू एलैबोरेट करनी पै सकती है, तो मैप आ सकता इस तो बिना होर कोई टाइप नहीं होंगी। यही टाइप ने जिदा के जिहड़े थोनू चार्ट आते हैं जां थोनू ग्राफ आता। ठीक है, ज़्यादा बार ग्राफ लाइन ग्राफ इन्हां च ज़्यादा आने की संभावना होंदी, पॉसिबिलिटी ज़्यादा इन्हां दी होंदी बार ते लाइन ग्राफ ते। ठीक है जी, सो हुण कीड़ियां कीड़ियां टिप्स नू फॉलो करके जिहड़ा तुसी अपने बैंड स्कोर है जिहड़ा इंप्रूव कर सकते हो, बैंड स्कोर लै सकते हो। ठीक है जी, फर्स्ट टिप है टास्क अचीवमेंट। टास्क अचीवमेंट की होंदी है जी? टास्क अचीवमेंट का मतलब यह है भी जो तुम अपना राइटिंग स्टार्ट करती। ठीक है जी, उस जो कुछ भी वर्ड्स लिख रहे हैं, सेंटेंसेस लिख रहे हैं, ठीक है, वो रेलीवेंट होने चाहिए। ठीक है, मेन फीचर्स डिस्क्राइब होने चाहिए। ठीक है, डिस्क्राइब मेन फीचर्स या फिर रेलीवेंट फीचर्स। मतलब कि मान लो तुम इंट्रोडक्शन स्टार्ट करते हो, प्रॉपर इंट्रोडक्शन पढ़ के ही पता लग जाना चाहिए भी हाँ अगे इस बार ग्राफ के लाइन ग्राफ के दसया गया मेल तो फीमेल का। मतलब कि तुम पूरी जी अपनी
ਜਿਹੜਾ ਇੰਟਰੋਡਕਸ਼ਨ ਆ ਉਹ ਪੂਰੀ ਵਧੀਆ ਬਣਾਉਣੀ ਪਊਗੀ, ਜੇ ਜਿਹੜਾ ਕਿ ਤੁਹਾਡਾ ਐਗਜ਼ਾਮਿਨਰ ਆ ਉਹਨੂੰ ਪੜ੍ਹ ਕੇ ਪਤਾ ਲੱਗ ਸਕੇ ਵੀ ਅੱਗੇ ਇਸ ਦੇ ਵਿੱਚ ਇਹ ਕੁਛ ਦੱਸਿਆ ਗਿਆ। ਠੀਕ ਹੈ, ਸੋ ਜਿਹੜੇ ਕੀ ਹੈ ਅਚੀਵਮੈਂਟ ਦਾ ਮਤਲਬ ਇਹੀ ਹੈ ਵੀ ਜਿਹੜੇ ਤੁਸੀਂ ਫੀਚਰਸ ਹੈ ਮੇਨ ਮੇਨ ਡਿਸਕ੍ਰਾਈਬ ਕਰਨੇ ਹੁੰਦੇ ਸਾਰੇ ਚਾਰਟ ਦੇ ਵਿੱਚ, ਇਕੱਲੀ ਇੰਟਰੋ 'ਚ ਨਹੀਂ ਸਾਰੇ ਚਾਰਟ ਦੇ ਵਿੱਚ। ਠੀਕ ਹੈ, ਉਹ ਕਿਵੇਂ? ਮੰਨ ਲਓ ਕੁਝ ਚੀਜ਼ਾਂ ਤੁਹਾਨੂੰ, ਕਈ ਚੀਜ਼ਾਂ ਹੁੰਦੀਆਂ ਨਾ ਵੀ ਆਪਣੀਆਂ ਅੱਖਾਂ ਨੂੰ ਬਹੁਤ ਜ਼ਿਆਦਾ ਨੋਟਿਸ ਕਰ ਰਹੀਆਂ ਨੇ। ਮੰਨ ਲਓ ਮੈਂ ਤੁਹਾਨੂੰ ਫੋਰ ਐਗਜ਼ਾਮਪਲ ਲਈ ਬਾਰਗ੍ਰਾਫ ਬਣਾਤਾ। ਠੀਕ ਹੈ, ਹੁਣ ਦੇਖੋ, ਹੁਣ ਤੁਹਾਡੀ ਅੱਖਾਂ ਨੂੰ ਨੋਟਿਸ ਤਾਂ ਹੋ ਹੀ ਰਿਹਾ ਨਾ ਵੀ ਆਹ ਜਿਹੜੀ ਕੀ ਹੈ ਇਹ ਕੀ ਹੋ ਰਿਹਾ, ਇਨਕਰੀਜ਼ ਹੁੰਦੀ ਜਾ ਰਹੀ ਹੈ। ਮਤਲਬ ਕਿ ਇੱਦਾਂ ਦੇ ਜਿਹੜੇ ਫੀਚਰਸ ਨੇ ਉਹ ਆਪਾਂ ਨੇ ਪਹਿਲਾਂ ਡਿਸਕ੍ਰਾਈਬ ਕਰਨੇ ਹੁੰਦੇ ਮੇਨ ਫੀਚਰਸ। ਇਹ ਨਹੀਂ ਵੀ ਤੁਸੀਂ ਇਹਨੂੰ ਕਰਤਾ ਫਿਰ ਇਹਨੂੰ ਕਰਤਾ ਫਿਰ ਇਹਦੇ ਬਾਰੇ ਦੱਸ ਰਹੇ ਹੋ, ਇੱਦਾਂ ਦਾ ਕੁਛ ਨਹੀਂ। ਪਹਿਲਾਂ ਤੁਸੀਂ ਦੱਸਣਾ ਵੀ ਕੀ ਹੋ ਰਿਹਾ, ਇਹਦੇ ਵਿੱਚ ਇੱਕ ਸ਼ਾਰਪ ਬਹੁਤ ਤੇਜ਼ੀ ਨਾਲ ਇਨਕਰੀਜ਼ ਹੋ ਰਿਹਾ ਹੈ। ਠੀਕ ਹੈ, ਜਾਂ ਉਹਦੀ ਫਿਗਰ ਹੈ ਜਿਹੜੀ ਵੱਧਦੀ ਜਾ ਰਹੀ ਆ, ਜਾਂ ਫਿਰ ਕੁਝ ਇੱਕੋ ਦਮ ਘੱਟ ਰਿਹਾ ਹੋਵੇ, ਇੱਦਾਂ ਦੇ ਤੁਸੀਂ ਮਤਲਬ ਕਿ ਫੀਚਰ ਦੱਸਣੇ। ਜਾਂ ਕੋਈ ਬਿਲਕੁਲ ਹੀ ਮੰਨ ਲਓ ਇਹ ਇੰਨਾ ਕੋਈ ਚੀਜ਼ ਹੈ ਜਿਹੜੀ ਦੱਸੀ ਹੋਈ ਹੈ ਬਿਲਕੁਲ ਘੱਟ ਹੈ, ਮਤਲਬ ਕਿ ਜਿਹੜੇ ਤੁਹਾਡੀਆਂ ਅੱਖਾਂ ਨੂੰ ਇਫੈਕਟ ਜਿਹਾ ਪਾਉਣ ਵੀ ਹਾਂ ਇਹ ਕੁਝ ਅਲੱਗ ਹੈ, ਉਹ ਤੁਸੀਂ ਪਹਿਲਾਂ ਡਿਸਕ੍ਰਾਈਬ ਕਰਨੇ ਹੁੰਦੇ ਆ ਆਪਣੇ ਚਾਰਟ ਜਾਂ ਗ੍ਰਾਫ ਦੇ ਵਿੱਚ। ਠੀਕ ਹੈ, ਨੇਮ ਮੈਂਸ਼ਨ ਜ਼ਰੂਰ ਕਰਨਾ ਹੁੰਦਾ, ਜਿਹੜੀਆਂ ਮੈਂ ਟਾਈਪ ਦੱਸ ਕੇ ਹਟੀ ਵੀ ਇਹ ਕਿਹੜਾ ਗ੍ਰਾਫ ਹੈ। ਸੈਕਿੰਡ ਸੈਕਿੰਡ ਹੁੰਦਾ ਤੁਹਾਡਾ ਕੋਹਰੈਂਸ ਐਂਡ ਕੋਹੈਸ਼ਨ। ਮਤਲਬ ਕੀ ਹੁੰਦਾ ਇਹਨਾਂ ਦਾ, ਸਿੰਪਲ ਮੀਨਿੰਗ ਕਹਿ ਦਿੰਦੇ ਹਾਂ ਵੀ ਸਟਰਕਚਰ ਅਤੇ ਫਲੋ, ਲਿਖਣ ਦਾ ਫਲੋ ਕਿਵੇਂ ਹੈ। ਠੀਕ ਹੈ ਜੀ, ਅਤੇ ਸਟਰਕਚਰ, ਹੁਣ ਸਟਰਕਚਰ ਦੇਖੋ, ਜਿਹੜੀ ਸਟਰਕਚਰ ਆ ਪਹਿਲਾਂ ਇਹੀ ਡਿਸਕ੍ਰਾਈਬ ਕਰਦੇ ਹਾਂ ਵੀ ਇਹਦਾ ਜਿਹੜਾ ਫਸਟ ਪੁਆਇੰਟ ਹੈ ਕੀ ਹੋਣਾ ਚਾਹੀਦਾ, ਤੁਸੀਂ ਕੀ ਲਿਖਣੀ ਹੁੰਦੀ ਹੈ ਇੰਟਰੋਡਕਸ਼ਨ। ਇੰਟਰੋਡਕਸ਼ਨ ਦੇ ਵਿੱਚ ਸਾਰਾ ਕੁਝ ਇਨਕਲੂਡ ਹੋਣਾ ਚਾਹੀਦਾ, ਉੱਪਰ ਬਸ ਪੈਰਾਫਰੇਜ਼ ਕਰਨਾ, ਤੁਹਾਨੂੰ ਇੱਕ ਕੁਐਸਚਨ ਲਿਖਿਆ ਹੁੰਦਾ ਉਹਨੂੰ ਆਪਾਂ ਨੇ ਆਪਣੀ ਵਰਡਿੰਗ ਦੇ ਵਿੱਚ ਪੈਰਾਫਰੇਜ਼ ਕਰਕੇ ਲਿਖਣਾ ਹੁੰਦਾ ਸਿਨਾਨਮ ਯੂਜ਼ ਕਰਕੇ। ਠੀਕ ਹੈ ਜੀ, ਸੈਕਿੰਡ ਹੈ ਓਵਰਵਿਊ, ਜਿਹਨੂੰ ਆਪਾਂ ਓਵਰਆਲ ਵੀ ਕਹਿ ਦਿੰਦੇ ਹਾਂ। ਠੀਕ ਹੈ ਜੀ, ਇਸ ਦੇ ਵਿੱਚ ਕੋਈ ਨੰਬਰਸ ਨਹੀਂ ਹੋਣੇ ਚਾਹੀਦੇ ਜਦੋਂ ਇਹ ਤੁਸੀਂ ਲਿਖਣਾ, ਇਹਦੇ ਵਿੱਚ ਕੋਈ ਨੰਬਰਸ ਨਹੀਂ ਮੈਂਸ਼ਨ ਹੋਣੇ ਚਾਹੀਦੇ। ਠੀਕ ਹੈ ਜੀ, ਇਹ ਹੋ ਜਾਊਗਾ ਤੁਹਾਡਾ ਸੈਕਿੰਡ ਪੈਰਾਗ੍ਰਾਫ ਇੰਟਰੋਡਕਸ਼ਨ। ਫਿਰ ਉਹਦਾ ਓਵਰਆਲ ਦੇ ਤਾ, ਮਤਲਬ ਕਿ ਉਹਦਾ ਨਿਚੋੜ ਕੱਢ ਤਾ, ਰਿਜ਼ਲਟ ਦੇ ਤਾ ਕੀ ਹੈ ਪੂਰੇ ਗ੍ਰਾਫ ਦਾ। ਥਰਡ ਨੰਬਰ 'ਤੇ ਬਣਾਉਣਾ ਤੁਸੀਂ ਪੈਰਾਗ੍ਰਾਫ 1। ਜਿਸ ਦੇ ਵਿੱਚ ਪੂਰੀ ਇਨਫੋਰਮੇਸ਼ਨ ਨੂੰ ਡਿਸਕ੍ਰਾਈਬ ਕਰਨਾ ਨੰਬਰਸ ਜਾਂ ਫਿਗਰਸ ਦੇ ਨਾਲ ਡਿਸਕ੍ਰਾਈਬ ਕਰਨਾ ਹੁੰਦਾ। ਠੀਕ ਹੈ, ਮੰਨ ਲਓ ਤੁਹਾਨੂੰ ਇੱਕ ਬਾਰਗ੍ਰਾਫ ਆ ਗਿਆ। ਠੀਕ ਹੈ, ਤੁਹਾਨੂੰ ਇੱਕ ਬਾਰਗ੍ਰਾਫ ਆ ਗਿਆ, ਉਹਦੇ ਵਿੱਚ ਦੋ ਦੋ ਬਾਰਸ ਬਣੀਆਂ ਹੋਈਆਂ ਨੇ ਇੱਦਾਂ। ਠੀਕ ਹੈ, ਇਕੱਠੀਆਂ ਨੇ ਇਹ, ਇੱਕ ਹੈਗਾ ਮੰਨ ਲਓ ਫੁੱਲ ਟਾਈਮ ਸਟੱਡੀ ਵਾਸਤੇ ਹੈ, ਇੱਕ ਹੈਗਾ ਪਾਰਟ ਟਾਈਮ। ਠੀਕ ਹੈ, ਮੇਲ ਅਤੇ ਫੀਮੇਲਸ ਦਾ ਡਾਟਾ ਦਿੱਤਾ ਹੋਇਆ ਤੁਹਾਨੂੰ, ਤੁਸੀਂ ਕੀ ਕਰਨਾ ਇੱਕ ਦੇ ਵਿੱਚ ਕਰ ਦੇਣਾ ਫੁੱਲ ਟਾਈਮ ਮੇਲ ਅਤੇ ਫੀਮੇਲ ਦਾ। ਠੀਕ ਹੈ, ਡਾਟਾ ਡਿਸਕ੍ਰਾਈਬ, ਅਤੇ ਦੂਸਰੇ ਜਿਹੜੇ ਦੂਸਰਾ ਪੈਰਾਗ੍ਰਾਫ ਬਣਾਉਣਾ ਆਪਾਂ ਨੇ ਉਹਦੇ ਵਿੱਚ ਕਰ ਦੇਣਾ ਪਾਰਟ ਟਾਈਮ ਦਾ। ਮਤਲਬ ਕਿ ਅਕੋਰਡਿੰਗ ਟੂ ਤੁਸੀਂ ਆਪਣਾ ਮੈਨੇਜ ਕਰਨਾ ਹੁੰਦਾ, ਜਿੱਦਾਂ ਦਾ ਤੁਹਾਡੇ ਕੋਲ ਡਾਟਾ ਗਿਵਨ ਹੈ ਉਹਨੂੰ ਕੀ ਕਰਨਾ ਤੁਸੀਂ ਵੰਡ ਲੈਣਾ ਹੁੰਦਾ ਵੀ ਮੈਂ ਪੈਰਾਗ੍ਰਾਫ 1 ਦੇ ਵਿੱਚ ਇੱਦਾਂ ਲਿਖੂੰ, ਪੈਰਾਗ੍ਰਾਫ 2 ਦੇ ਵਿੱਚ ਇਸ ਤਰ੍ਹਾਂ ਲਿਖੂ। ਇਹ ਤੁਸੀਂ ਜਦੋਂ ਵੀ ਟਾਸਕ ਸਟਾਰਟ ਕਰਨਾ ਉਹ ਤੋਂ ਪਹਿਲਾਂ ਇਹ ਸੋਚਣਾ ਵੀ ਹਾਂ ਇਹ ਵਾਲਾ ਇੱਕ ਪੈਰਾਗ੍ਰਾਫ ਮੈਂ ਇਹਦਾ ਬਣਾਉ, ਇੱਕ ਪੈਰਾਗ੍ਰਾਫ। ਇਹ ਨਹੀਂ ਵੀ ਬਿਨਾਂ ਸੋਚੇ ਤੁਸੀਂ ਲਿਖਣਾ ਸਟਾਰਟ ਕਰ ਦੋਗੇ ਤਾਂ ਉਹ ਬਹੁਤ ਜ਼ਿਆਦਾ ਕੀ ਹੈ ਬਹੁਤ ਟਾਈਮ ਲੱਗ ਜੂਗਾ ਅਤੇ ਤੁਹਾਡਾ ਟਾਸਕ ਵੀ ਕੰਪਲੀਟ ਨਹੀਂ ਹੋਊਗਾ ਅਤੇ ਮੇਨ ਫੀਚਰਸ ਹੈ ਕੀ ਰਹਿ ਜਾਣਗੇ। ਸੋ ਲਿਖਣ ਤੋਂ ਪਹਿਲਾਂ ਹੀ ਤੁਸੀਂ ਦਿਮਾਗ 'ਚ ਸੋਚਣਾ ਵੀ ਇੱਕ ਪੈਰਾਗ੍ਰਾਫ 'ਚ ਮੈਂ ਇਹ ਲਿਖਣਾ, ਇੱਕ 'ਚ ਇਹ ਲਿਖਣਾ। ਹੁਣ ਸਟਰਕਚਰ ਕੀ ਹੈ, ਤੁਹਾਡੇ ਚਾਰ ਪੈਰਾਗ੍ਰਾਫ ਹੀ ਬਣਦੇ ਹੁੰਦੇ ਨੇ। ਠੀਕ ਹੈ, ਇੰਟਰੋਡਕਸ਼ਨ, ਓਵਰਆਲ, ਫਿਰ ਪੈਰਾਗ੍ਰਾਫ 1, ਪੈਰਾਗ੍ਰਾਫ 2। ਠੀਕ ਹੈ, ਇਸ ਤੋਂ ਜ਼ਿਆਦਾ ਨਹੀਂ ਬਣਾਉਣੇ। ਫਲੋ ਦਾ ਮਤਲਬ ਹੁਣ ਕੀ ਹੈ, ਫਲੋ ਦਾ ਮਤਲਬ ਇੱਥੇ ਇਹ ਹੈ ਵੀ ਜਿਹੜਾ ਹੁਣ ਤੁਸੀਂ ਕੁਝ ਵੀ ਟਾਸਕ ਹੈ ਜਿਹੜਾ ਲਿਖ ਰਹੇ ਹੋ, ਠੀਕ ਹੈ, ਉਹ ਆਪਸ ਦੇ ਵਿੱਚ ਕਨੈਕਟਡ ਹੋਣਾ ਚਾਹੀਦਾ। ਠੀਕ ਹੈ,
ਕਨੈਕਸ਼ਨ ਹੋਣਾ ਚਾਹੀਦਾ ਉਹ ਸੈਂਟੈਂਸਿਸ ਦੇ ਵਿੱਚ। ਇਹ ਨਹੀਂ ਵੀ ਤੁਸੀਂ ਇੱਕ ਸੈਂਟੈਂਸ ਛੱਡਤਾ ਕਿਤੋਂ ਫਿਰ ਦੂਸਰਾ ਸੈਂਟੈਂਸ ਚੱਕ ਲਿਆ, ਇੱਦਾਂ ਨਹੀਂ। ਠੀਕ ਹੈ, ਇੱਕ ਫਲੋ ਨੂੰ ਆਪਾਂ ਉਹ ਕਰਨਾ ਵੀ ਆਹ ਇਹਦੇ ਬਾਰੇ ਇੱਦਾਂ ਗੱਲ ਹੋਈ ਆ, ਇਹਦੇ ਬਾਰੇ ਇੱਦਾਂ ਗੱਲ ਹੋਈ ਆ। ਠੀਕ ਹੈ, ਜੇ ਮੰਨ ਲਓ ਹੁਣ ਮੈਨ ਅਤੇ ਵੂਮੈਨ ਦੀ ਗੱਲ ਹੋ ਰਹੀ ਸੀ, ਠੀਕ ਹੈ, ਜਾਂ ਮੇਲ ਜਾਂ ਫੀਮੇਲ, ਠੀਕ ਹੈ, ਮੈਨ ਐਂਡ ਵੂਮੈਨ ਦੀ ਗੱਲ ਹੋ ਰਹੀ ਹੈ, ਤਾਂ ਇਹਦੇ ਲਈ ਤੁਸੀਂ ਕੀ ਯੂਜ਼ ਕਰ ਸਕਦੇ ਹੋ? ਦੇ, ਦੋਜ਼, ਮਤਲਬ ਕਿ ਇੱਕ ਕਨੈਕਸ਼ਨ ਬਣਾ ਕੇ ਰੱਖਣਾ। ਠੀਕ ਹੈ, ਇਹ ਆਪਾਂ ਕਰ ਚੁੱਕੇ ਹਾਂ। ਵਰਡਸ ਦੋਜ਼ ਵੀ ਕਿੱਦਾਂ ਯੂਜ਼ ਕਰਨਾ, ਠੀਕ ਹੈ, ਦੇ ਆਪਾਂ ਇਹਨਾਂ ਦੇ ਲਈ ਯੂਜ਼ ਕਰ ਸਕਦੇ ਹਾਂ। ਜਿਵੇਂ ਸਟੱਡੀ ਦੀ ਗੱਲ ਹੋ ਰਹੀ ਹੈ, ਐਜੂਕੇਸ਼ਨ ਦੀ ਗੱਲ ਹੋ ਰਹੀ ਹੈ, ਉਹੀ ਸੈਂਟੈਂਸ ਆਪਾਂ ਉਹਨੂੰ ਨੈਕਸਟ ਫੋਲੋ ਕਰ ਰਹੇ ਹਾਂ। ਆਪਾਂ ਐਜੂਕੇਸ਼ਨ ਦੇ ਲਈ ਇੱਟ ਯੂਜ਼ ਕਰਤਾ, ਠੀਕ ਹੈ, ਮਤਲਬ ਕਿ ਇੱਦਾਂ ਕਨੈਕਸ਼ਨ, ਇੱਕ ਲਿੰਕਰਸ ਐਡ ਕਰਦੇ ਰਹਿਣੇ ਆ। ਠੀਕ ਹੈ, ਕਨੈਕਟਰਸ ਕਹਿ ਦਿੰਦੇ ਹਾਂ ਜਿਹਨੂੰ ਆਪਾਂ। ਇਹ ਕਨੈਕਟਰਸ ਇਹ ਵੀ ਨਹੀਂ ਵੀ ਅੱਗੇ ਜਾ ਕੇ ਸਿਰਫ ਹਾਊ ਐਵਰ ਲਗਾਤਾ, ਮੀਨਿੰਗ ਹੋਣਾ ਚਾਹੀਦਾ ਵੀ ਪਿਛਲੀ ਲਾਈਨ ਦੇ ਨਾਲ ਅਗਲੇ ਵਾਲਾ ਸੈਂਟੈਂਸ ਹੈ ਜਿਹੜਾ ਉਹਦਾ ਉਹ ਹੋਣਾ ਚਾਹੀਦਾ, ਮਤਲਬ ਕਿ ਇੱਕ ਤਰ੍ਹਾਂ ਕੰਪੈਰੀਜ਼ਨ ਹੋਵੇ ਜਾਂ ਆਪਾਂ ਉਹਦੇ ਨਾਲ ਕਨੈਕਟ ਕੀਤਾ ਹੋਵੇ ਵੀ ਇੱਥੇ ਆਹ ਗੱਲ ਹੋ ਰਹੀ ਹੈ ਅਤੇ ਨਾਲ ਦੀ ਨਾਲ ਇਸ 'ਚ ਇਹ ਚੇਂਜਿਸ ਹੋ ਰਹੀਆਂ ਨੇ। ਠੀਕ ਹੈ, ਤੁਹਾਡਾ ਜਿਹੜਾ ਸਕੋਰ ਹੈ ਇਸ ਦੇ ਅਕੋਰਡਿੰਗ ਹੀ ਹੁੰਦਾ। ਠੀਕ ਹੈ, ਜੇ ਤੁਸੀਂ ਸਕੋਰ ਵਧੀਆ ਲੈਣਾ ਤਾਂ ਤੁਹਾਨੂੰ ਇਸ ਤਰ੍ਹਾਂ ਹੀ ਫੋਲੋ ਕਰਨਾ ਪੈਣਾ। ਨੈਕਸਟ ਹੈ ਥਰਡ, ਲੈਕਸੀਕਲ ਰਿਸੋਰਸ। ਲੈਕਸੀਕਲ ਰਿਸੋਰਸ ਕੀ ਹੁੰਦਾ? ਵੋਕੈਬ, ਤੁਹਾਡੀ ਵੋਕੈਬਲਰੀ ਨੂੰ ਕਹਿ ਦਿੰਦੇ ਹਾਂ। ਲੈਕਸੀਕਲ ਰਿਸੋਰਸ ਹੋਣਾ ਹੀ ਚਾਹੀਦਾ, ਵੋਕੈਬਲਰੀ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਵੀ ਦੋ ਚੀਜ਼ਾਂ ਆ ਜਾਂਦੀਆਂ, ਇੱਕ ਰੇਂਜ, ਠੀਕ ਹੈ ਜੀ, ਇੱਕ ਇਹ ਕੀ ਹੈ, ਇੱਕ ਪ੍ਰਿਸਾਈਜ਼ੇਬਲ ਹੋਣੇ ਚਾਹੀਦਾ। ਠੀਕ ਹੈ, ਪ੍ਰਿਸਾਈਜ਼ ਹੋਣੀ ਚਾਹੀਦੀ ਹੈ ਜਾਂ ਪ੍ਰਸੀਸ਼ਨ ਕਹਿ ਦਿੰਦੇ ਆਪਾਂ ਉਹਨੂੰ। ਠੀਕ ਹੈ, ਮਤਲਬ ਕਿ ਕਿੱਦਾਂ? ਠੀਕ ਹੈ, ਪਹਿਲਾਂ ਹੁਣ ਰੇਂਜ ਦੀ ਗੱਲ ਕਰ ਲਈਏ। ਰੇਂਜ ਦਾ ਮਤਲਬ ਹੈ ਵੀ ਜਿਹੜੇ ਤੁਹਾਡੇ ਵਰਡਸ ਹੈ ਉਹ ਇਹ ਨਹੀਂ ਵੀ ਸੇਮ ਹੀ ਰਿਪੀਟ ਕਰੀ ਚੱਲੋ। ਠੀਕ ਹੈ, ਅਲੱਗ ਅਲੱਗ ਵਰਡਸ ਯੂਜ਼ ਕਰਨੇ, ਵਰਾਇਟੀ ਆਫ ਵਰਡਸ ਯੂਜ਼ ਕਰਨੇ ਆ, ਬਟ ਜਿਹਨਾਂ ਦਾ ਮੀਨਿੰਗ ਤੁਹਾਨੂੰ ਕਲੀਅਰ ਹੈ। ਇਹ ਨਹੀਂ ਤੁਸੀਂ ਕੋਈ ਵੀ ਵਰਡ ਚੱਕ ਕੇ ਲਗਾਤਾ ਵੀ ਹਾਂ ਇਹਦਾ ਵੋਕੈਬ ਵਰਡ ਹੈ, ਬਟ ਉੱਥੇ ਉਹਦਾ ਮੀਨਿੰਗ ਕੁਛ ਹੋਰ ਬਣ ਰਿਹਾ, ਤਾਂ ਕਿ ਇਹ ਸਾਰਾ ਹੀ ਰੋਂਗ ਹੋ ਜੂਗਾ। ਠੀਕ ਹੈ, ਜਿਵੇਂ ਹੁਣ ਸ਼ੋਜ਼ ਹੈ, ਠੀਕ ਹੈ, ਇਹਨੂੰ ਆਪਾਂ ਕੀ ਕੁਛ ਕਹਿ ਸਕਦੇ ਹਾਂ ਹੋਰ? ਰਿਪ੍ਰਜੈਂਟਸ, ਡੈਮੋਨਸਟ੍ਰੇਟਸ, ਡਿਪਿਕਟਸ, ਇਸ ਤਰ੍ਹਾਂ। ਠੀਕ ਹੈ, ਮੈਨ ਐਂਡ ਵੂਮੈਨ ਨੂੰ ਕੀ ਕਹਿ ਸਕਦੇ ਹਾਂ? ਮੇਲ, ਫੀਮੇਲ ਕਹਿ ਸਕਦੇ ਹਾਂ। ਠੀਕ ਹੈ ਜੀ, ਸੋ ਇੱਦਾਂ ਆਪਾਂ ਅਲੱਗ ਅਲੱਗ ਜਿਹੜੀ ਰੇਂਜ ਯੂਜ਼ ਕਰਨੀ ਹੁੰਦੀ ਹੈ ਵਰਡਸ ਦੀ, ਵੀ ਇੱਕੋ ਹੀ ਵਰਡ ਨੂੰ ਵਾਰੀ ਵਾਰੀ ਨਹੀਂ। ਮੰਨ ਲਓ ਤੁਹਾਡੀ ਤੁਹਾਡਾ ਗ੍ਰਾਫ ਹੈ, ਉਸ 'ਚ ਵਾਰੀ ਵਾਰੀ ਸ਼ੋਜ਼ ਲਿਖਿਆ ਆਈ ਜਾ ਰਿਹਾ ਜਾਂ ਮੈਨ ਐਂਡ ਵੂਮੈਨ ਲਿਖਿਆ ਆ ਰਿਹਾ, ਉਹ ਵੀ ਕੀ ਹੈ, ਉਹਦੇ ਨਾਲ ਵੀ ਤੁਹਾਡਾ ਕੀ ਹੈ, ਬੈਂਡ ਸਕੋਰ 'ਤੇ ਬਹੁਤ ਜ਼ਿਆਦਾ ਇਫੈਕਟ ਪੈਂਦਾ। ਸੋ ਅਲੱਗ ਅਲੱਗ ਜਿੰਨੇ ਵੀ ਸੈਂਟੈਂਸ ਹੋਣੇ ਚਾਹੀਦੇ ਆ, ਹਰੇਕ ਦੇ ਵਿੱਚ ਆਪਾਂ ਨੇ ਅਲੱਗ ਵਰਡ ਯੂਜ਼ ਕਰਨੇ ਆ, ਤੁਹਾਨੂੰ ਸਿਨਾਨਮ ਆਉਣੇ ਚਾਹੀਦੇ ਨੇ। ਠੀਕ ਹੈ ਜੀ, ਹੁਣ ਪ੍ਰਸੀਸ਼ਨ ਕੀ ਹੁੰਦਾ? ਪ੍ਰਸੀਸ਼ਨ ਦਾ ਮਤਲਬ ਹੈ ਕਿ ਟੂ ਦਾ ਪੁਆਇੰਟ ਹੋਵੇ ਗੱਲ, ਅਤੇ ਜਿਹੜਾ ਤੁਸੀਂ ਵਰਡ ਯੂਜ਼ ਕਰ ਰਹੇ ਹੋ ਉਹਦੇ ਬਾਰੇ ਤੁਹਾਨੂੰ 100% ਨੌਲੇਜ ਹੋਣੀ ਚਾਹੀਦੀ ਹੈ। ਠੀਕ ਹੈ, 100% ਉਹ ਵਰਡ ਬਾਰੇ ਆਉਣਾ ਚਾਹੀਦਾ। ਮੰਨ ਲਓ ਹੁਣ ਤੁਸੀਂ ਇੱਥੇ ਵਰਡ ਸ਼ੋਜ਼ ਦੀ ਜਗ੍ਹਾ ਵਰਡ ਯੂਜ਼ ਕਰ ਰਹੇ ਹੋ ਲਿਊਸੀਡੇਟਸ, ਪਰ ਇਹ ਵਰਡ ਹੈ ਜਿਹੜਾ ਕਿਤੇ ਕਿਤੇ ਲੱਗਦਾ, ਇਹ ਨਹੀਂ ਹੈਗਾ ਵੀ ਤੁਸੀਂ ਹਰੇਕ ਚੱਕ ਕੇ ਲਗਾ ਤਾ, ਪਹਿਲੀ ਤੁਸੀਂ ਇੰਟਰੋਡਕਸ਼ਨ ਦੇ ਵਿੱਚ ਇਹ ਵਰਡ ਚੱਕ ਕੇ ਲਗਾ ਤਾ। ਠੀਕ ਹੈ, ਤੁਸੀਂ ਲਿਖਤਾ, ਬਟ ਜਿਹੜੇ ਤੁਹਾਡੇ ਅੱਗੇ ਪੈਰਾਗ੍ਰਾਫ ਹੈ ਉਹਨਾਂ 'ਚ ਕੋਈ ਵੀ ਵਕੈਬ ਨਹੀਂ ਹੈ ਜਾਂ ਤੁਹਾਡੇ ਸੈਂਟੈਂਸ ਫੋਰਮੇਸ਼ਨ ਹੀ ਨਹੀਂ ਠੀਕ ਹੈਗੀ, ਬਿਲਕੁਲ ਤੁਸੀਂ ਗਲਤ ਲਿਖ ਰਹੇ ਹੋ, ਸਿੰਪਲ ਲਿਖ ਰਹੇ ਹੋ, ਉਹਦੇ ਨਾਲ ਵੀ ਕੀ ਹੈ, ਬੈਂਡ ਸਕੋਰ 'ਤੇ ਬਹੁਤ ਜ਼ਿਆਦਾ ਇੰਪੈਕਟ ਪੈਂਦਾ। ਸੋ ਇੱਦਾਂ ਦੇ ਵਰਡ ਉਦੋਂ ਹੀ ਯੂਜ਼ ਕਰੋ ਜਿਸ ਦੇ ਬਾਰੇ ਤੁਹਾਨੂੰ ਪੱਕਾ ਪਤਾ ਵੀ ਹਾਂ ਇਹਦੀ ਪੋਜੀਸ਼ਨ ਇੱਥੇ ਸਹੀ ਹੈ, ਵੀ ਇੱਥੇ ਇਹ ਫਿੱਟ ਹੋ ਜੂਗਾ, ਅਦਰਵਾਈਜ਼ ਨਾ ਕਰੋ, ਨਹੀਂ ਤਾਂ ਫਿਰ ਪ੍ਰੋਬਲਮ ਹੈ। ਠੀਕ ਹੈ, ਨਹੀਂ ਫਿਰ ਆਪਾਂ ਸਿਰਫ ਰੇਂਜ 'ਤੇ ਫੋਲੋ ਕਰ ਸਕਦੇ ਹਾਂ, ਇਹ ਇੱਦਾਂ ਦੇ ਵਰਡਸ ਯੂਜ਼ ਹੀ ਨਾ ਕਰੋ ਜੇ ਨਹੀਂ ਪਤਾ ਹੈਗਾ। ਠੀਕ ਹੈ, ਨੈਕਸਟ ਹੈ, ਓਕੇ, ਹੁਣ ਆਪਣਾ ਇੱਕ ਹੋਰ ਰਹਿ ਗਿਆ। ਠੀਕ ਹੈ, ਇੱਕ ਟ੍ਰਿਕ ਹੋਰ, ਟਿਪ ਰਹਿੰਦੀ ਹੈ ਉਸ ਤੋਂ ਪਹਿਲਾਂ, ਜਿਹੜੇ ਬੱਚਿਆਂ ਨੂੰ ਟੈਲੀਗ੍ਰਾਮ ਦਾ ਪਤਾ ਨਹੀਂ ਚੱਲ ਰਿਹਾ, ਠੀਕ ਹੈ ਜੀ, ਡਿਸਕ੍ਰਿਪਸ਼ਨ ਬਾਕਸ ਦੇ ਵੀਡੀਓ ਦੇ ਨੀਚੇ ਬਿਲਕੁਲ ਡਿਸਕ੍ਰਿਪਸ਼ਨ ਬਾਕਸ ਹੈ ਜਿਸ 'ਤੇ ਇੱਦਾਂ ਦਾ ਸਾਈਨ ਬਣਿਆ ਹੋਊਗਾ, ਠੀਕ ਹੈ, ਉਹਨੂੰ ਓਪਨ ਕਰੋ, ਤੁਹਾਡਾ ਟੈਲੀਗ੍ਰਾਮ ਹੈ ਜਿਹੜਾ ਉਸਦਾ ਲਿੰਕ ਖੁੱਲ ਜੂਗਾ। ਬਟ ਜੇ ਨਹੀਂ ਪਤਾ ਲੱਗ ਰਿਹਾ ਫਿਰ ਤੁਸੀਂ ਕੀ ਕਰਨਾ, ਜਿਵੇਂ ਵਟਸਐਪ ਆਪਾਂ ਡਾਊਨਲੋਡ ਕਰਦੇ ਹਾਂ ਉਸੇ ਤਰ੍ਹਾਂ ਤੁਸੀਂ ਕੀ ਕਰਨਾ, ਪਲੇ ਸਟੋਰ ਦੇ ਵਿੱਚ ਜਾ ਕੇ
ਟੈਲੀਗ੍ਰਾਮ ਨੂੰ ਡਾਊਨਲੋਡ ਕਰੋ, ਉੱਥੇ ਇੱਕ ਆਈਡੀ ਬਣ ਜੂਗੀ, ਬਣਾਓ ਤੁਸੀਂ ਵਟਸਐਪ ਦੀ ਤਰ੍ਹਾਂ, ਉਹਦੇ ਨਾਲ ਤੁਹਾਡਾ ਲਿੰਕ ਹੈ ਓਪਨ ਹੋ ਜੂਗਾ। ਠੀਕ ਹੈ ਫਰੈਂਡਸ, ਓਕੇ ਨੈਕਸਟ ਹੈ, ਆਪਾਂ ਕੰਟੀਨਿਊ ਕਰਦੇ ਹਾਂ। ਨੈਕਸਟ ਹੈ ਗਰਾਮਰ। ਹੁਣ ਗਰਾਮਰ ਤਾਂ ਪਤਾ ਵੀ, ਇਹ ਤਾਂ ਜ਼ਰੂਰੀ ਹੈ ਹੀ ਹੈ, ਇਸ ਤੋਂ ਬਿਨਾਂ ਤਾਂ ਕੁਝ ਵੀ ਨਹੀਂ ਹੋਣਾ। ਠੀਕ ਹੈ, ਗਰਾਮਰ ਦੇ ਵਿੱਚ ਕੀ ਹੋਣਾ ਚਾਹੀਦਾ? ਦੋ ਨੇ ਇਸ ਦੇ ਵਿੱਚ ਵੀ, ਇੱਕ ਤਾਂ ਰੇਂਜ, ਸੈਕਿੰਡ ਹੈ ਐਕੂਰੇਸੀ। ਐਕੂਰੇਸੀ ਹੈ ਮਤਲਬ ਕਿ ਐਕੂਰੇਟ ਲਿਖਿਆ ਹੋਣਾ ਚਾਹੀਦਾ, ਪ੍ਰੋਪਰ ਲਿਖਿਆ ਹੋਣਾ ਚਾਹੀਦਾ। ਹੁਣ ਰੇਂਜ ਦੇ ਵਿੱਚ ਉਹੀ ਗੱਲ ਆ ਗਈ ਵੀ ਜਿਹੜੇ ਤੁਹਾਡੇ ਸੈਂਟੈਂਸਿਸ ਨੇ ਉਹ ਕੀ ਹੋਣੇ ਚਾਹੀਦੇ ਨੇ, ਵਰਾਇਟੀ ਆਫ ਯੂਜ਼ ਹੋਣੇ ਚਾਹੀਦੇ ਆ। ਮੰਨ ਲਓ ਤੁਸੀਂ ਇੱਕ ਗ੍ਰਾਫ ਲਿਖਿਆ, ਉਹਦੇ ਵਿੱਚ ਕੀ ਤੁਸੀਂ ਕਹਿ ਰਹੇ ਹੋ, ਨੰਬਰ ਆਫ ਮੈਨ, ਮੈਨ ਇਨਕਰੀਜ਼ਡ, ਨੰਬਰ ਆਫ ਮੈਨ, ਫਿਰ ਸੇਮ ਲਾਈਨ ਹੀ ਆ ਗਈ ਅੱਗੇ, ਜਾਂ ਵੂਮੈਨ ਕਰਤਾ ਇੱਥੇ ਡਿਕਰੀਜ਼ਡ। ਮਤਲਬ ਕਹਿਣ ਦਾ ਮਤਲਬ ਹੈ ਵੀ ਜਿਹੜੀ ਤੁਹਾਡੀ ਇੱਕ ਫਾਰਮੇਸ਼ਨ ਹੈ ਸੈਂਟੈਂਸ ਦੀ, ਸਾਰੇ ਇੱਕ ਦੋ ਦੋ ਸੈਂਟੈਂਸ ਆ ਗਏ ਇੱਦਾਂ ਦੇ ਹੀ, ਹੋਰ ਸੈਂਟੈਂਸ ਤੁਸੀਂ ਸਾਰੇ ਗ੍ਰਾਫ ਦੇ ਵਿੱਚ ਲਿਖੇ ਹੋਏ ਆ, ਕੀ ਹੈ ਵੀ ਇਹ ਤੁਹਾਡੀ ਵਰਾਇਟੀ ਨਹੀਂ ਹੈਗੀ, ਰੇਂਜ ਨਹੀਂ ਹੈਗੀ, ਤੁਸੀਂ ਸੇਮ ਹੀ ਲਿਖ ਰਹੇ ਹੋ ਵੀ ਇੰਨੇ ਨੰਬਰ ਮੈਨ ਇਨਕਰੀਜ਼ ਹੋ ਗਏ, ਇੰਨੇ ਵੂਮੈਨ ਡਿਕਰੀਜ਼ ਹੋ ਗਿਆ। ਤਾਂ ਇਹਨੂੰ ਥੋੜ੍ਹਾ ਜਿਹਾ ਅਲੱਗ ਤਰੀਕੇ ਨਾਲ ਕੰਪਲੈਕਸ ਫਾਰਮ 'ਚ ਲਿਖਿਆ ਹੋਵੇ। ਠੀਕ ਹੈ, ਆਪਾਂ ਕੰਪਲੈਕਸ ਸੈਂਟੈਂਸ ਕੀਤੇ ਸੀਗੇ, ਕੰਪਲੈਕਸ ਸੈਂਟੈਂਸ ਸਟਰਕਚਰ ਹੈ ਥੋੜ੍ਹੀ ਜਿਹੀ ਤੁਹਾਡੀ, ਕੰਪਲੈਕਸ ਹੋਵੇ, ਇੰਨਾ ਸਿੰਪਲ ਲਿਖਿਆ ਹੋਊਗਾ ਜਾਂ ਇੱਦਾਂ ਦੀਆਂ ਵਾਰੀ ਵਾਰੀ ਲਾਈਨਸ ਰਿਪੀਟ ਹੋਣਗੀਆਂ, ਜਿਹੜਾ ਤੁਹਾਡਾ ਐਗਜ਼ਾਮ ਪੜ੍ਹ ਰਿਹਾ ਉਹ ਵਧੀਆ ਬੈਂਡ ਸਕੋਰ ਨਹੀਂ ਦਊਗਾ, ਕਿਉਂਕਿ ਇੰਪੈਕਟ ਹੈ ਜਿਹੜਾ ਵਧੀਆ ਨਹੀਂ ਜਾਊਗਾ, ਇੰਪ੍ਰੈਸ਼ਨ ਹੈ ਜਿਹੜਾ ਵਧੀਆ ਨਹੀਂ ਜਾਊਗਾ। ਐਕੂਰੇਸੀ ਦਾ ਮਤਲਬ ਵੀ ਇਹੀ ਹੈ ਵੀ ਜਿਹੜਾ ਤੁਹਾਡਾ ਇੱਕ ਵਧੀਆ ਤਰੀਕੇ ਦੇ ਨਾਲ ਲਿਖਿਆ ਹੋਣਾ ਚਾਹੀਦਾ। ਠੀਕ ਹੈ, ਵਰਡ ਯੂਜ਼ ਕਰ ਸਕਦੇ ਹੋ ਜਿੱਦਾਂ ਕਿ ਤੁਸੀਂ ਆਲ ਦੋ, ਆਪਾਂ ਕਰ ਚੁੱਕੇ ਹਾਂ ਇਹ। ਠੀਕ ਹੈ, ਟਾਸਕ 1 ਦੇ ਵਿੱਚ ਵਾਈਲ, ਵੇਅਰ ਐਸ, ਹੂ, ਇੱਦਾਂ ਦੇ ਅਲੱਗ ਅਲੱਗ ਵਰਡਸ ਯੂਜ਼ ਕਰੋਗੇ, ਆਟੋਮੈਟਿਕਲੀ ਤੁਹਾਡੇ ਸੈਂਟੈਂਸ ਆ ਜਿਹੜੇ ਵਧੀਆ ਬਣਨਗੇ। ਠੀਕ ਹੈ, ਪੈਸਿਵ ਫਾਰਮ 'ਚ ਬਣਾ ਸਕਦੇ ਹੋ, ਹੂ ਯੂਜ਼ ਕਰਕੇ ਬਣਾ ਸਕਦੇ ਹੋ। ਠੀਕ ਹੈ, ਜਿਵੇਂ ਹੁਣ ਮੈਂ ਉਹੀ ਸਿੰਪਲ ਲਾਈਨ ਸੀ, ਜੇ ਉਹਨੂੰ ਆਪਾਂ ਥੋੜ੍ਹਾ ਜਿਹਾ ਵਧੀਆ ਤਰੀਕੇ ਨਾਲ ਲਿਖਣਾ ਤਾਂ ਆਪਾਂ ਕਿਵੇਂ ਲਿਖ ਸਕਦੇ ਹਾਂ? The number of men studying part-time increased while number of women decreased. ਕੁਝ ਵੀ ਨਹੀਂ ਕੀਤਾ, ਸਿੰਪਲ ਹੀ ਹੈ ਸੈਂਟੈਂਸ ਤਾਂ, ਥੋੜ੍ਹਾ ਜਿਹਾ ਆਪਾਂ ਨੇ ਕੀ ਕਰਤਾ, ਵਾਇਲ ਨੂੰ ਐਡ ਕਰਤਾ। ਠੀਕ ਹੈ, ਇਸ ਤਰ੍ਹਾਂ ਜੇ ਐਡ ਕਰੋਗੇ ਨੰਬਰ ਆਫ ਮੈਨ, ਠੀਕ ਹੈ, ਆਪਾਂ ਹੂ ਦਾ ਯੂਜ਼ ਕਰ ਸਕਦੇ ਹਾਂ, ਹੁਣੇ ਕਰਕੇ ਗਏ ਹਾਂ ਇਹ ਆਪਾਂ। ਜੇ ਇਸ ਤਰ੍ਹਾਂ ਤੁਸੀਂ ਅਲੱਗ ਅਲੱਗ ਸੈਂਟੈਂਸ ਬਣਾਓਗੇ, ਇੱਕ ਐਕੂਰੇਟ ਉਹ ਦਓਗੇ, ਫੋਰਮ ਦਓਗੇ, ਤਾਂ ਕੀ ਹੈ ਤੁਸੀਂ ਆਟੋਮੈਟਿਕਲੀ ਸਕੋਰ ਕਰ ਜੋਗੇ। ਠੀਕ ਹੈ, ਇਸ ਦੇ ਅਕੋਰਡਿੰਗ ਹੀ ਤੁਹਾਨੂੰ ਸਕੋਰ ਮਿਲਦਾ। ਜੇ ਤੁਸੀਂ ਇਸ ਤਰ੍ਹਾਂ ਦਾ ਕੁਝ ਵੀ ਯੂਜ਼ ਨਹੀਂ ਕਰਿਆ, ਇਹ ਨਹੀਂ ਕਹਿ ਰਹੀ ਵੀ ਤੁਸੀਂ ਸਿੰਪਲ ਸੈਂਟੈਂਸ ਬਿਲਕੁਲ ਹੀ ਨਹੀਂ ਯੂਜ਼ ਕਰਨਾ, ਸਿੰਪਲ ਸੈਂਟੈਂਸ ਯੂਜ਼ ਕਰੋ, ਬਟ ਗ੍ਰੈਮਰ ਦੀ ਮਿਸਟੇਕ ਨਹੀਂ ਹੋਣੀ ਚਾਹੀਦੀ। ਠੀਕ ਹੈ, ਥੋੜ੍ਹੀ ਬਹੁਤੀ ਵਕੈਬ, ਇਹ ਨਹੀਂ ਵੀ ਸਾਰੇ ਵਕੈਬ ਹੀ ਐਡ ਕਰ ਦੇਣੀ, ਸੈਂਟੈਂਸ ਦਾ ਤੁਹਾਡਾ ਗਲਤ ਹੈ, ਕੋਈ ਗੱਲ ਬਣ ਨਹੀਂ ਰਹੀ, ਬਸ ਇਕੱਲੀ ਵਕੈਬ ਹੀ ਐਡ ਕਰੀ ਜਾ ਰਹੇ ਹੋ, ਤਾਂ ਉਹ ਬਿਲਕੁਲ ਹੀ ਗਲਤ ਹੈ। ਠੀਕ ਹੈ, ਉਹਦੇ ਨਾਲ ਜਮਾਂ ਹੀ ਸਕੋਰ ਨਹੀਂ ਆਉਣਾ। ਜੇ ਤੁਸੀਂ 6 ਸਕੋਰ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਥੋੜ੍ਹੀ ਬਹੁਤੀ ਵਕੈਬਲਰੀ ਐਡ ਅਤੇ ਤੁਹਾਡੇ ਸੈਂਟੈਂਸ ਫਾਰਮੇਸ਼ਨ ਸਹੀ ਹੋਣੀ ਚਾਹੀਦੀ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਚਾਹੀਦਾ। ਓਕੇ, ਤੁਸੀਂ ਇੱਦਾਂ ਦੇ ਕੁਝ ਵਰਡਸ ਯੂਜ਼ ਕਰ ਸਕਦੇ ਹੋ। ਠੀਕ ਹੈ, ਟਾਸਕ 1 ਦੇ ਵਿੱਚ ਇੱਦਾਂ ਕਨੈਕਟਰਸ ਦੀ ਤਰ੍ਹਾਂ ਜਾਂ ਇੱਦਾਂ ਦੇ ਵਰਡਸ ਯੂਜ਼ ਕਰਕੇ ਜਿਹੜੀ ਰਾਈਟਿੰਗ ਹੈ ਇੰਪ੍ਰੈਸਿਵ ਬਣ ਸਕਦੀ ਹੈ। ਠੀਕ ਹੈ, ਜਿਵੇਂ ਆਫਟਰ, ਆਲ ਦੋ, ਐਜ਼, ਬਿਕੋਜ਼, ਬਿਫੋਰ, ਈਵਨ ਇਫ, ਈਵਨ ਦੋ, ਇਹ ਆਪਾਂ ਨੇ ਵਰਡਸ ਕੀਤੇ ਹੋਏ ਨੇ। ਸਿੰਸ, ਸੋ ਦੈਟ, ਦੈਨ, ਕੰਪੈਰੀਜ਼ਨ ਦੇ ਲਈ, ਠੀਕ ਹੈ, ਦੈਟ, ਦੋ, ਅਨਲੈਸ, ਅਨਟਿਲ, ਵੈਨ, whenever, where, whereas, who, whether, while, which, ਠੀਕ ਹੈ, ਇਹ ਬਹੁਤ ਜ਼ਿਆਦਾ ਇੰਪੋਰਟੈਂਟ। ਇਹ ਤੋਂ ਇਲਾਵਾ ਕੁਡ ਅਤੇ ਮਸਟ ਦਾ ਯੂਜ਼ ਕਰ ਸਕਦੇ ਹੋ,
ਸੈਂਟੈਂਸ ਕੀ ਆ ਤੁਹਾਡੇ ਵਧੀਆ ਬਣ ਜਾਣਗੇ, ਠੀਕ ਹੈ। ਹੁਣ ਤੁਹਾਡਾ ਪਤਾ ਲੱਗੂਗਾ ਗ੍ਰੈਮਰ ਦਾ ਵੀ, ਆਪਾਂ ਗ੍ਰੈਮਰ ਕੀਤੀ ਆ, ਠੀਕ ਹੈ, ਯੂਜ਼ ਕਰਨੀ ਆ ਜਿੱਥੇ ਸੈਂਟੈਂਸ ਬਣਾਉਣੇ ਆ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਤੁਹਾਡਾ ਵਰਡ ਲਿਮਿਟ ਹੈ ਟਾਸਕ 1 ਦੀ, ਪਤਾ 150 ਵਰਡਸ ਹੁੰਦੇ ਆ, ਠੀਕ ਹੈ। ਸੋ 150 ਤੋਂ ਘੱਟ ਨਹੀਂ ਲਿਖਣੇ, 150 ਤੋਂ 170, ਬਲਕਿ 150 ਤੋਂ ਅਬਵ ਤੁਹਾਡੇ ਵਰਡਸ ਹੋਣੇ ਚਾਹੀਦੇ ਆ, ਬਟ 170 ਤੋਂ ਜ਼ਿਆਦਾ ਨਹੀਂ ਹੋਣੇ ਚਾਹੀਦੇ, ਠੀਕ ਹੈ। ਜਿਹੜਾ ਟਾਸਕ 1 ਹੈ ਮੋਸਟਲੀ ਆਪਾਂ ਪਾਸਟ 'ਚ ਹੀ ਲਿਖਦੇ ਹਾਂ, ਠੀਕ ਹੈ। ਕਈ ਵਾਰ ਹੁੰਦਾ ਤੁਹਾਨੂੰ ਜਿਹੜਾ ਡਾਟਾ ਈਅਰ ਹੈ ਉਹ ਅੱਗੇ ਫਿਊਚਰ ਦਾ, ਜਿਵੇਂ 2050 ਦੀ ਗੱਲ ਹੋ ਜਾਵੇ, ਫਿਰ ਆਪਾਂ ਨੇ ਉਸਦੇ ਅਕੋਰਡਿੰਗ ਲਿਖਣਾ ਹੁੰਦਾ, ਠੀਕ ਹੈ ਜੀ। ਜ਼ਿਆਦਾ ਆਪਾਂ ਨੂੰ ਸੰਭਾਵਨਾ ਬਾਰ ਗ੍ਰਾਫ ਅਤੇ ਲਾਈਨ ਗ੍ਰਾਫ ਦੀ ਹੀ ਹੁੰਦੀ ਹੈ। ਇਹ ਮੈਂ ਤੁਹਾਡੇ ਲਈ ਇੱਕ ਐਗਜ਼ਾਮਪਲ ਬਣਾਈ ਹੈ ਵੀ ਆਪਾਂ ਇੰਟਰੋ ਕਿਵੇਂ ਲਿਖਣੀ ਹੁੰਦੀ ਹੈ, ਇੰਟਰੋ ਦੇ ਵਿੱਚ ਕੀ ਇੰਕਲੂਡ ਕਰਨਾ ਹੁੰਦਾ, ਠੀਕ ਹੈ। ਇਹ ਕਿਹੜਾ ਗ੍ਰਾਫ ਹੈ ਤੁਹਾਨੂੰ ਪਤਾ ਲੱਗ ਗਿਆ ਵੀ ਲਾਈਨ ਜੀ ਬਣੀ ਹੋਈ ਹੈ, ਤਾਂ ਕਿਹੜਾ ਗ੍ਰਾਫ ਹੈ, ਇਹ ਲਾਈਨ ਗ੍ਰਾਫ ਹੈ, ਠੀਕ ਹੈ। ਜਦੋਂ ਇੰਟਰੋ ਲਿਖਣੀ ਹੈ ਤਾਂ ਆਪਾਂ ਨੇ ਇਹ ਚੀਜ਼ਾਂ ਇੰਕਲੂਡ ਕਰਨੀਆਂ ਹੁੰਦੀਆਂ। ਫਸਟ ਟਾਈਪ ਆਫ ਗ੍ਰਾਫ ਕਿਹੜਾ ਪਤਾ ਲੱਗ ਗਿਆ, ਲਾਈਨ ਗ੍ਰਾਫ ਹੈ। ਸੈਕਿੰਡ ਵਰਬ ਆਪਾਂ ਨੇ ਯੂਜ਼ ਕਰਨੀ ਹੈ ਵੀ ਪਾਸਟ 'ਚ ਹੈ, ਪ੍ਰੈਜੈਂਟ 'ਚ ਹੈ ਜਾਂ ਫਿਊਚਰ 'ਚ ਹੈ, ਠੀਕ ਹੈ। ਫਿਰ ਉਸ ਤੋਂ ਬਾਅਦ ਉਸਦੇ ਅਕੋਰਡਿੰਗ ਵਰਬ ਲੱਗੂਗੀ। ਫਿਰ ਹੁੰਦਾ ਆਪਣਾ ਟੋਪਿਕ ਵੀ ਕਿਸ ਦੇ ਰਿਗਾਰਡਿੰਗ ਟੋਪਿਕ ਦਿੱਤਾ ਗਿਆ ਆਪਾਂ ਨੂੰ। ਫਿਰ ਆਪਾਂ ਨੇ ਵਿੱਚ ਇੰਕਲੂਡ ਕਰਨੀਆਂ ਹੁੰਦੀਆਂ ਡੇਟਸ, ਠੀਕ ਹੈ। ਇਹ ਆਪਾਂ ਨੇ ਜ਼ਰੂਰ ਆਪਾਂ ਨੇ ਆਪਣੀ ਇੰਟਰੋ ਦੇ ਵਿੱਚ ਇਹ ਚੀਜ਼ਾਂ ਇੰਕਲੂਡ ਕਰਨੀਆਂ ਹੀ ਹੁੰਦੀਆਂ ਨੇ, ਠੀਕ ਹੈ। ਜਿਵੇਂ ਹੁਣ ਲਿਖਿਆ, ਸਿੰਪਲੀ ਲਿਖਿਆ ਦਾ ਲਾਈਨ ਗ੍ਰਾਫ, ਠੀਕ ਹੈ। ਇੱਥੇ ਜਿਹੜਾ ਵੀ ਗ੍ਰਾਫ ਹੋਊਗਾ ਆਪਾਂ ਨੇ ਉਸਦਾ ਨਾਮ ਲਿਖ ਦੇਣਾ। ਜੇ ਬਾਰ ਹੁੰਦਾ ਤਾਂ ਬਾਰ ਗ੍ਰਾਫ ਆ ਜਾਣਾ ਸੀ, ਟੇਬਲ ਹੁੰਦਾ ਤਾਂ ਟੇਬਲ ਆ ਜਾਣਾ ਸੀ, ਸ਼ੋਜ਼, ਠੀਕ ਹੈ। ਸ਼ੋਜ਼ ਲਿਖਤਾ, ਹੁਣ ਐਸ ਜਾਂ ਈ ਐਸ ਤੁਹਾਨੂੰ ਪਤਾ ਕਿਸਦੇ ਨਾਲ ਹੀ ਲੱਗਦਾ, ਠੀਕ ਹੈ। ਵਰਬ ਦੇ ਅਕੋਰਡਿੰਗ ਆਪਾਂ, ਠੀਕ ਹੈ, ਇਹ ਕੀ ਹੈ, ਦੋ ਤਰੀਕੇ ਨਾਲ ਹੋ ਸਕਦਾ, ਠੀਕ ਹੈ। ਇਹਨੂੰ ਆਪਾਂ ਪ੍ਰੈਜੈਂਟ 'ਚ ਵੀ ਲਿਖ ਸਕਦੇ ਹਾਂ, ਪਾਸਟ 'ਚ ਵੀ ਲਿਖ ਸਕਦੇ ਹਾਂ, ਕਿਉਂਕਿ ਇਹ ਹਲੇ ਆਪਣੇ ਕੋਲ ਫੁੱਲੀ ਆਪਣੇ ਕੋਲ ਉਹ ਨਹੀਂ ਦਿੱਤਾ ਹੋਇਆ, ਆਪਾਂ ਨੇ ਸਿਰਫ ਅਸੰਪਸ਼ਨ ਲਈ ਹੈ, ਠੀਕ ਹੈ। ਸੋ ਆਪਾਂ ਇਸ ਨੂੰ ਦੋਨੋਂ ਤਰੀਕੇ ਨਾਲ ਹੋ ਸਕਦਾ, ਪ੍ਰੈਜੈਂਟ 'ਚ ਵੀ ਲਿਖਣਾ ਚਾਹੁੰਦੇ ਤਾਂ ਲਿਖ ਸਕਦੇ ਹਾਂ, ਪਾਸਟ 'ਚ ਵੀ ਲਿਖ ਸਕਦੇ ਹਾਂ, ਠੀਕ ਹੈ। ਦ ਚੇਂਜਿਸ ਇਨ ਸੇਲਸ ਬਿਟਵੀਨ 1992, ਇੱਥੋਂ ਕੀ ਆ ਗਿਆ, ਚੇਂਜਿਸ ਇਨ ਸੇਲਸ ਕੀ ਆ ਗਿਆ ਤੁਹਾਡਾ ਟੋਪਿਕ, ਬਿਟਵੀਨ 1992, ਇਹ ਕੀ ਆ ਗਿਆ ਤੁਹਾਡਾ ਟਾਈਮ, ਠੀਕ ਹੈ, ਡੇਟਸ ਆ ਗਈਆਂ, ਠੀਕ ਹੈ। ਸੋ ਇੱਦਾਂ ਆਪਾਂ ਇੰਟਰੋਡਕਸ਼ਨ ਲਿਖਣੀ ਹੁੰਦੀ ਹੈ। ਹੁਣ ਇੱਥੇ ਲਾਈਨ ਗ੍ਰਾਫ ਦੀ ਜਗ੍ਹਾ ਜੇ ਕੋਈ ਹੋਰ ਗ੍ਰਾਫ ਆ ਗਿਆ ਤਾਂ ਆਪਾਂ ਨੇ ਬਾਰ ਗ੍ਰਾਫ, ਠੀਕ ਹੈ, ਟੇਬਲ ਚਾਰਟ, ਉਹ ਆਪਾਂ ਯੂਜ਼ ਕਰ ਲੈਣਾ। ਸ਼ੋਜ਼ ਨੂੰ ਮੈਂ ਤੁਹਾਨੂੰ ਦੱਸ ਚੁੱਕੀ ਹਾਂ ਪਹਿਲਾਂ ਕੀ ਲਿਖ ਸਕਦੇ ਹਾਂ ਆਪਾਂ, ਰੀਪ੍ਰਜੈਂਟਸ, ਡੈਮੋਨਸਟ੍ਰੇਟਸ, ਠੀਕ ਹੈ, ਇਲਸਟ੍ਰੇਟਸ, ਇੱਦਾਂ ਵਰਡਸ ਯੂਜ਼ ਕਰ ਸਕਦੇ ਹਾਂ। ਹੁਣ ਚੇਂਜਿਸ ਇਨ ਸੇਲਸ, ਇਹ ਤੁਹਾਡਾ ਟੋਪਿਕ ਹੈ, ਜਿਵੇਂ ਵੀ ਤੁਹਾਨੂੰ ਕੋਈ ਵੀ ਟੋਪਿਕ ਆਊਗਾ ਉਹ ਆਪਾਂ ਨੇ ਇੱਥੇ ਟੋਪਿਕ ਦਾ ਨੇਮ ਲਿਖ ਦੇਣਾ। ਬਿਟਵੀਨ ਐਂਡ ਨੂੰ ਆਪਾਂ ਕੀ ਲਿਖ ਸਕਦੇ ਹਾਂ, ਬਿਟਵੀਨ ਦੀ ਜਗ੍ਹਾ 'ਤੇ ਆਪਾਂ ਫਰੋਮ ਵੀ ਲਿਖ ਸਕਦੇ ਹਾਂ ਅਤੇ ਇੱਧਰ ਟੂ ਵੀ ਲਿਖ ਸਕਦੇ ਹਾਂ, ਠੀਕ ਹੈ ਜੀ। ਸੋ ਇਸ ਦੇ ਅਕੋਰਡਿੰਗ ਆਪਾਂ ਲਿਖ ਸਕਦੇ ਹਾਂ, ਬਿਟਵੀਨ ਦੀ ਜਗ੍ਹਾ ਆਪਾਂ ਫਰੋਮ, ਐਂਡ ਦੀ ਜਗ੍ਹਾ ਆਪਾਂ ਟੂ, ਇੱਦਾਂ ਆਪਾਂ ਵੇਰੀਏਸ਼ਨਸ ਕਰ ਸਕਦੇ ਹਾਂ ਵੀ ਅਲੱਗ ਅਲੱਗ ਵਕੈਬ ਨੂੰ ਲਿਖ ਸਕਦੇ ਹਾਂ ਵਧੀਆ ਬਣਾਉਣ ਦੇ ਲਈ। ਇਹ ਸਿਰਫ ਮੈਂ ਤੁਹਾਨੂੰ ਦੱਸਿਆ ਵੀ ਆਪਾਂ ਨੇ ਇੰਟਰੋਡਕਸ਼ਨ ਹੈ ਜਿਹੜੀ ਅਟੈਂਪਟ ਕਿਵੇਂ ਕਰਨੀ ਹੁੰਦੀ ਹੈ ਸਿੰਪਲ ਵੇ ਨਾਲ, ਠੀਕ ਹੈ। ਠੀਕ ਹੈ, ਇਹ ਹੁਣ ਆਪਾਂ ਲਈ ਹੈ ਲਾਈਨ ਗ੍ਰਾਫ, ਠੀਕ ਹੈ। ਅਲੱਗ ਅਲੱਗ ਮੂਵਮੈਂਟਸ ਲਈਆਂ ਨੇ, ਮੂਵਮੈਂਟਸ ਨੂੰ ਕਿੱਦਾਂ ਡਿਸਕ੍ਰਾਈਬ ਕਰਨਾ ਹੁੰਦਾ, ਇਹ ਕੀ ਹੋ ਰਿਹਾ, ਇਨਕਰੀਜ਼ ਹੋ ਰਿਹਾ, ਇਹ ਨੀਚੇ ਜਾ ਰਿਹਾ, ਘੱਟ ਰਿਹਾ, ਇਹ ਕੀ ਇੱਕ ਤਰ੍ਹਾਂ ਸਟੇਬਲ ਹੈ, ਠੀਕ ਹੈ। ਮੂਵਮੈਂਟਸ ਕਿਹੜੀਆਂ, ਇਹਦੇ ਲਈ ਵਰਡ ਕਿਹੜੇ ਕਿਹੜੇ ਯੂਜ਼ ਕਰ ਸਕਦੇ ਹਾਂ, ਜੋ ਵੱਧ ਰਿਹਾ ਅਪਵਰਡ, ਰੋਜ਼ ਵੀ ਵਧਣਾ, ਇਨਕਰੀਜ਼ਡ ਵੀ ਵਧਣਾ, ਵੈਂਟ ਅਪ ਵੀ ਇਨਕਰੀਜ਼, ਕਲਾਈਮਡ ਵੀ ਇਨਕਰੀਜ਼, ਅਤੇ ਜੰਪਡ ਵੀ ਇਨਕਰੀਜ਼, ਇੱਦਾਂ ਦੇ ਵਰਡਸ ਤੁਸੀਂ ਯੂਜ਼ ਕਰ ਸਕਦੇ ਹੋ। ਨੈਕਸਟ, ਡਾਊਨਵਰਡ ਜਾ ਰਿਹਾ, ਨੀਚੇ ਜਾ ਰਿਹਾ, ਡਿਕਲਾਈਨ ਘੱਟ ਰਿਹਾ, ਡਿਕਰੀਜ਼ ਵੀ ਘੱਟ ਰਿਹਾ, ਵੈਂਟ ਡਾਊਨ ਵੀ ਕੀ ਹੁੰਦਾ, ਘਟਣਾ, ਠੀਕ ਹੈ। ਅਤੇ ਨੈਕਸਟ ਹੈ ਸਟੇਬਲ, ਠੀਕ ਹੈ, ਵੀ ਇਹ ਕੀ ਹੈ, ਲਾਈਨ ਇੱਕ ਜਗ੍ਹਾ ਸਟੇਬਲ ਹੈ, ਵੀ ਸਟੇਡੀ ਵੀ ਕਹਿ ਸਕਦੇ ਹਾਂ, ਵੀ ਥੋੜ੍ਹਾ ਥੋੜ੍ਹਾ, ਠੀਕ ਹੈ। ਇਹਨੂੰ ਵੀ ਥੋੜ੍ਹਾ ਥੋੜ੍ਹਾ ਇਸ 'ਚ ਅੱਗੇ ਜਾ ਕੇ ਚੇਂਜਿਸ ਆ ਵੀ ਸਕਦੇ ਹਾਂ, ਵੀ ਜਾਂ ਇਹਨੂੰ ਆਪਾਂ ਜ਼ਿਆਦਾ ਕੀ ਕਹਿ ਦਿੰਦੇ ਹਾਂ, ਰਿਮੇਨ ਸਟੇਬਲ ਕਹਿ ਦਿੰਦੇ ਹਾਂ, ਠੀਕ ਹੈ। ਸੋ ਹੁਣ ਆਪਾਂ ਨੇ ਦੇਖਣਾ ਵੀ ਆਪਾਂ ਨਾਊਨ ਯੂਜ਼ ਕਰਕੇ ਕਿਸ ਤਰ੍ਹਾਂ ਆਪਣੀਆਂ ਲਾਈਨਸ ਹੈ ਜਿਹੜੀਆਂ ਬਣਾ ਸਕਦੇ ਹਾਂ, ਠੀਕ ਹੈ, ਸੈਂਟੈਂਸ ਬਣਾ ਸਕਦੇ ਹਾਂ, ਅਤੇ ਵਰਬ ਯੂਜ਼ ਕਰਕੇ ਕਿੱਦਾਂ ਬਣਾ ਸਕਦੇ ਹਾਂ। ਇੱਕ ਮੈਂ ਤੁਹਾਨੂੰ ਫੋਰਮੈਟ ਦੱਸੂੰਗੀ, ਤੁਸੀਂ ਉਹੀ ਫੋਲੋ ਕਰਨਾ, ਠੀਕ ਹੈ ਜੀ। ਠੀਕ ਹੈ, ਮੈਂ ਤੁਹਾਨੂੰ ਦੱਸਤਾ ਸੀ ਵੀ ਇਹ ਅਪਵਰਡ ਹੈ, ਡਾਊਨਵਰਡ ਹੈ, ਇਹ ਸਟੇਬਲ ਹੈ, ਠੀਕ ਹੈ। ਮਤਲਬ ਕਿ ਇਨਕਰੀਜ਼ ਹੋ ਰਿਹਾ, ਇਨਕਰੀਜ਼ ਨੂੰ ਆਪਾਂ ਕਹਿ ਦਿੰਦੇ ਹਾਂ ਰਾਈਜ਼, ਠੀਕ ਹੈ। ਦੇਅਰ ਵਾਜ਼ ਅ ਰਾਈਜ਼ ਇਨ ਟੋਪਿਕ ਲਿਖਤਾ, ਇੱਥੇ ਕੀ ਆਜੂਗਾ, ਸੇਲਸ, ਠੀਕ ਹੈ। ਬਿਟਵੀਨ ਡੈਸ਼ ਐਂਡ ਡੈਸ਼, ਮਤਲਬ ਕਿ ਤੁਹਾਨੂੰ ਕੋਈ ਵੀ ਟੋਪਿਕ ਇੱਥੇ ਆ ਸਕਦਾ, ਉੱਥੇ ਟੋਪਿਕ ਨੇਮ ਆਜੂਗਾ, ਠੀਕ ਹੈ। ਦੇਅਰ ਵਾਜ਼ ਆ ਇਨਕਰ ਅ ਰਾਈਜ਼, ਔਰ ਜਾਂ ਫਿਰ ਆਪਾਂ ਵਰਡ ਯੂਜ਼ ਕਰ ਸਕਦੇ ਹਾਂ, ਦੇਅਰ ਵਾਜ਼ ਐਨ ਇਨਕਰੀਜ਼, ਠੀਕ ਹੈ।
है जो आप नाउन नाल सेंटेंस बना रहे हैं, ठीक है, नाउन दे नाल तां की लगनी है, सिर्फ इतने फर्स्ट फॉर्म ही लगनी है, ध्यान रखियो स्ट्रक्चर, ठीक है। इतने अपने ईआर आ जाएंगे जेडे भी थोनू मेंशन किए होंगे, सेंटेंस बना सकते हो तुसी इस तरह, ठीक है। हुण आपां बना रहे हैं वर्ब दे नाल, ठीक है, सेल्स, फिर आपां की लिखिया रोज, तां की लग जानी इत्थे पास्ट फॉर्म लग जानी, ठीक है, तां लगना इत्थे ईडी जां फिर इनक्रीज्ड, सेल्स इनक्रीज्ड, तां इस तरह अपना सेंटेंस है, तुसी गलत नहीं करना, यह जिदा सेंटेंस है इसनों फॉलो करना, जे तो नाउन लगाए तो फर्स्ट फॉर्म लगनी है, ये तुसी की कर रहे हो सब्जेक्ट के नाल वर्ब यूज़ कर रहे हो तां वो पास्ट च क्योंकि लगूगी, ठीक है, जिहड़ा अपना डाटा है उसके अकॉर्डिंग ही लगूगी, बट जो तो नाउन है तो आपने हमेशा की लगाना, सिंपल राइज लगा देना, ठीक है जी। ठीक है फ्रेंड्स, ये थोड़े मैं थोनों थोड़ा जहा लाइन ग्राफ बारे दसता, ठीक है, लाइन ग्राफ की थोड़ी जी मैं थोड़ा इंट्रो देती है, बट प्रॉपर है जो हम आप स्टार्ट करेंगे लाइन ग्राफ तो ही, उससे भी थोड़ा दसिया जाऊगा भी आप किमें प्रॉपर इंट्रोडक्शन लिखनी है, एक आप कोई भी एग्जाम्पल लवेंगे उस फिर थोड़ा ओवरव्यू दसिया जाऊगा, दैन पैरा बॉडी पैराग्राफ अपने किमें बनाने होंगे, ठीक है फ्रेंड्स। ये थोड़ी राइटिंग टास्क वन दियाँ टिप्स, मैं टास्क टू दियाँ थोड़ा नैक्सट वीडियो दूँगी, अगर इस से आप किया तो कन्फ्यूज़ हो जाऊंगे, ये वीडियो में ध्यान देखियो स्टार्ट तो लैके एंड तक, थोड़ा छोटे छोटे टिप्स ने जोड़े राइटिंग फॉलो करने पैणगे, अगर तुम ये टिप्स फॉलो नहीं करते दैन की है बैंड स्कोर बहुत घट जाता, जे ये फॉलो करोगे छोटी छोटी टिप्स तो तुम ईजली बैंड स्कोर कर सकते हो, ठीक है जी। ठीक है फ्रेंड्स, अगर जो थोड़ा मेरी यह वीडियो पसंद आई तो लाइक जरूर करो, मिलते हैं नवी वीडियो के नाल, बाय बाय, टेक केयर।